नुकता दुई दवैत दा नहीं पाया हर एक वास्ते है सिरताज बाणी जीदा जी करदा मत्था टेक जांदा कर दी किसे नू नहीं नाराज बाणी तन्ने वांगरा रखिए सिर कपूरा हो जी तन्ने वांग सवार दी काज बाणी जीतने वांग सुवार दी काज बाणी डंडोत बंदनी अणक पार सर्व कला समरथ डोलन ते राखो प्रभु नानक दे कर हाथ तुसां दी प्यारी मिठी याद है महाकाल जी तुहाडा धन्नवाद है महाकाल जी तुहाडा धन्नवाद है मानस जन्म चों दे हां सवारिया मेरे घर मेरा दे करन हारिया जी मेरे घर मेरा दे करन हारिया जी आदि तुसां दी प्यारी महाकाल जी तुहाडा धन्नवाद है महाकाल जी तुहाडा धन्नवाद है मानस जन्म चों दे हां सवारिया मेरे घर मेरा दे करन हारिया जी मेरे घर मेरा दे करन हारिया मेरे बाजो तेरा नाम आउंदा नहीं पापा ते वकारा वल्लो मन पौंदा नहीं पापा ते वकारा वल्लो मन पौंदा नी ओ दम दम कटदा दमांदा यारिया मेरे घर मेरा दे करन हारिया जी मेरे घर मेरा दे करन हारिया पिंगले नू पर्वत चढ़ाउण वालिया गुंगिया तो अरथ कराउण वालिया जी गुंगिया तो अरथ कराउण वालिया ओ चोंदे हम जंत ने जाव दे ना लिखे कौतक बेअंत ने जाव दे ना लिखे कौतक बेअंत ने पाया ना किसी ने तेरा पारवारिया मेरे घर मेरा दे करन हारिया जी मेरे घर मेरा दे करन हारिया हर नींद रंग शा करन वालिया बिरदा दे संकट हरन वालिया जी बिरदा दे संकट हरन वालिया ओ बोड़िया तू झट काज जाप कारिया मेरे घर मेरा दे करन हारिया जी मेरे घर मेरा दे करन हारिया दुखिया दी कूक सुन सी सला दवे जाना तो प्यारे पुत्र कहा दवे जाना तो प्यारे पुत्र कहा दवे ओ भारत दुखी लिपर वार वारिया मेरे घर मेरा दे करन हारिया जी मेरे घर मेरा दे करन हारिया राज भाग दौलत ब्यर्थ सारिया प्रेम दिया लहरा विच लाइए तारिया प्रेम दिया लहरा विच लाइए तारिया ओ तार दे वसानु जीवित न तारिया मेरे घर मेरा दे करन हारिया जी
मेरे कार मेरा दे करन हारिया रंग तेरे प्यार दी है बल देवनू दाग तेरे प्यार दी है बल देवनू स्वास स्वास याद कर गुरुदेवनू स्वास स्वास याद कर गुरुदेवनू होवे परमान जी नमस्कारिया हाँ जी होवे परमान जी नमस्कारिया मेरे कर मेरा दे करन हारिया जी मेरे कर मेरा दे करन हारिया जिथे जाए भगत सो थान सुहावना सगले होए सुख हर नाम ते आवना बैकुंठ नगर जहां संत वासा प्रभ चरण कमल रिद माहे निवासा कबीर सोई मुख तन है जा मुख कहिए राम देही किस की बापुरी पवित्र हुए गो ग्राम ओ नाम जपन वाली देई ते पवित्र होनी होनी है ओ पिंड पवित्र हो जांदा ओ सारा इलाका ही पवित्र हो जांदा जिथे कोई रब दा प्यारा बह के बंदगी करदा बड़े बड़े राजे महाराजे इस दुनिया विच आए ओ चार दिन मौज मेला ते कर गए पर अपने जीवन नु सफल ना बना सका जिन्ना महापुरुषां दी आपां याद विच जुड़ बैठे हैं संत बाबा सेवा सिंह जी संत बाबा लाभ सिंह जी संत बाबा भाग सिंह जी संत बाबा हरभजन सिंह जी गुरु के सिखो शरीर करके भावें साडे विच नहीं पर मन करके वो साडे दिलां उत्ते राज कर रहे सच है सतगुरु कृपा करे आओ सारियां संगतां पहले साडे तो सिंह साहिबान ज्ञानी गुरमिंदर सिंह जी बड़े सूझवान बड़े सियाने ज्ञानी पुरश आप जी दे नाल महापुरशां दे बचन सांझे कर रहे सी जिन्ना क समा मेरे सतगुरु होर बख्श करदे हन देवतियां वांग समाधियां ला के बैठो और ए अरदास जरूर करियो कि सतगुरु सच्चे पातशाह जिथे आप जी दे पावन बचन सानू ए सुन दा सुभाग समा प्राप्त होया ਉੱਥੇ ਆਪ ਜੀ ਦੇ ਬਚਨ ਸਾਨੂੰ ਕਿਤੇ ਕਮਾਉਣ ਦੀ ਵੀ ਜਾਚ ਆ ਜਾ ਗਾਵਿਆ ਸੁਣਿਆ ਤਿਨਕਾ ਹਰ ਥਾਏ ਪਾਵੈ ਜਿਨ ਸਤਿਗੁਰ ਕੀ ਆਗਿਆ ਸਤ ਕਰਮਾਨੀ ਗਾਵਿਆ ਸੁਣਿਆ ਉਹਨਾਂ ਦਾ ਪ੍ਰਵਾਨ ਹੋਣਾ ਜਿਹਨਾਂ ਗੁਰੂ ਕੇ ਬਚਨ ਸੁਣ ਕੇ ਤੇ ਉਹਦੇ ਉੱਤੇ ਚੱਲਣ ਦੀ ਕੋਸ਼ਿਸ਼ ਕੀਤੀ ਸਾਰੀਆਂ ਸੰਗਤਾਂ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਝੁਕਾਓ ਤੇ ਅਦਬ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ ਸਾਧੂ ਦਾ ਜੀਵਨ ਕਿਹੋ ਜਿਹਾ ਹੁੰਦਾ ਗੁਰਬਾਣੀ ਦੇ ਬੜੇ ਸੁੰਦਰ ਪ੍ਰਮਾਣ ਆਉਂਦੇ ਹਨ ਜਿਉਂ ਮਛਲੀ ਵਿਣ ਪਾਣੀ ਐ ਰਹੇ ਨਾ ਕਿਤੇ ਉਪਾਏ ਹਰ ਬਿਨ ਸੰਤ ਨਾ ਜੀਵੇ ਬਿਨ ਹਰ ਨਾਮੇ ਮਰ ਜਾਏ ਜਿੰਨਾ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤਾ ਧਨ ਸੇਈ ਨਾਨਕਾ ਪੂਰਨ ਸੋਈ ਸੰਤਾ ਜਿਨ੍ਹਾਂ ਦਸੰਦੜਿਆ ਦੁਰਮਤ ਵੰਗੈ ਇਹਨਾਂ ਦੇ ਦਰਸ਼ਨ ਕਰਿਆ ਹੀ ਭੈੜੀ ਮਤ ਦੂਰ ਹੋ ਜਾਏ ਵਾਹਿਗੁਰੂ ਜੀ ਜਿਨ੍ਹਾਂ ਦਸੰਦੜਿਆ ਦੁਰਮਤ ਵੰਗੈ ਮਿੱਤਰ ਅਸਾਡੜੇ ਸਹੀ ਹੋਂ ਟੁੱਟੇਂਦੀ ਜਗ ਸਬਾਇਆ ਜਨ ਨਾਨਕ ਵਿਰਲੇ ਕੇ ਆਵੇ ਸਹਿਬ ਚਿੱਤ ਤੇਰਿਆਂ ਭਗਤਾਂ ਡਿੱਠਿਆ ਮਨ ਕੀ ਕੱਟੀਏ ਮੈਲ ਸਾਧ ਸੰਗ ਉੱਠਿਆ
साधु किनू आंदे साधु दा संग करन दा जीवन नू किड्डा लाभ प्राप्त हुंदा। अमृतसर जिले दे विच पिंड गरवाली है, गुरुवाली उन्हूं कहा जांदा। उत्थे इक भगत जी रिहा करदे सी ते भगत जी उन्हां नूं तांदे सी पिओ भगती बड़ी करदे सी, पर भगती करके उन्हां कदे जनाया नहीं सी किसे ने। वाहिगुरू हुण ते असीं इक किते सुखमणी साहब दा पाठ कर लईए ना, जिन्ना चिर पंजा सत्ता गुआंढियां नूं दस ना दईए सानू अंदर दी होमे टिकट नहीं दिंदी। भगती बड़ी करदे सी पर भगती करके किसे नूं दसदे नहीं सी। उसे पिंड दे रहण वाला अत दा शराबी हरमिंदर सिंह नाम दा बंदा ते भगत दे लागे आके बह गया। भगत जी कहण लगे, ओए हरमिंदर सिंह ओ तू बंदा बड़ा वधिया, तू अपने समय चो समा कढ के सेवा भी कर जना, बंदा तू बहुत वधिया ते तू शराब छड़ दे। आंदा भगत जी ए नहीं जे छुटनी, ए ते हुण मणियां तक नाल ही जाऊगी। मैं एक बजुर्ग दे सस्कार ते गया, ओदी चिखा मच रही सी ते पिंड दे लोग मूह जोड़ जोड़ के गल्लां कर रहे सी पी इस बुढ़े की जबान बंद पई नूं अज अठ दिन हो गए सी ते अठ दिन रोटी छड्डिया नूं हो गए सी ते पुत पोतरे सोचण लगे ओ बापू रोटी ते खांदा नहीं गा, ए पीण दा बड़ा शकीन सी इहनूं शराब ही पुछ के वेख लो। उन्हें आखा बापू घर दी गड्डी ते लियाईए, बोल नहीं सी सकदा ते मूह अड लिया। कई बंदे मरदे मरदे भी नहीं शराब छड्डदे। भगत जी ने आख्या, ओ रविंद्र सिंह ए मनुखा जन्म परमेश्वर वल्लों एक इनाम मिलिया ही, जे दियां कीमतां कदरां नहीं चुकाएगा ना ते 84 दा गेड़ा वेख ला किड्डा तगड़ा है ते तू शराब छड्ड दे। सोच साज के आंदा भगत जी, मीह नहीं पैण दिया औड़ लगी आ, फसलां सुकण दियां ते तुसीं मीह पवा दिओ ते आपां शराब छड्ड देंगे। उन्हां कहा, वेख मीह पवाउणा साडे वास दी गल ते नहीं, ते जे परमेश्वर गारी बेनती करिए ते कदे कदे सुन लैंदा। मीह कदों पवाउणा ई, आंदा शराब कदे छड़ाउणी जे। उन्हां आख्या अज ही, आंदा फिर अज ही मीह पवा दिओ। उन्हां आख्या किन्ने बजे तक, आंदा जी शाम तक जदों मर्जी पवा दिओ। उन्हां आख्या नहीं समा दस, आंदा जी 4 बजे तक मीह पवा दिओ। ए कह के ते घर नूं तुर पिया, 4 कदम जाके ना ते फिर वापस मुड़िया आवे। आंदा भगत जी गल सुन लो, जे ते 4 बजे तक मीह पै गया ते शराब नूं जिंदगी भर कदे मूंह नहीं लाऊंगा, ते जे मीह ना पिया ना इत्थे शाम नूं मेरे नाल बह के पीणी पैणी। इहो जिहे वी बंदे हुंदे आ। उन्हें आख्या ठीक, लागे बैठे सी बाबा लहरी जी। मैं उस बाबे लहरी दे दर्शन कीते, ओह भी गरवाली पिंड दे रहण वाले सी ते भगत दे ओह संगी सन। अंबाले दे लागे उन्हां दा हंडेसरा स्थान सी, मैं उन्हां दे 2-3 वार लहरी दे दर्शन करके आया। एक सेवादार ओहदे कोल सुखमणी साहब दा पाठ करदा रहिंदा हुंदा सी ते ओह सुणदे रहिंदे हुंदे सी। गुरु ग्रंथ साहिब जी दा बड़ा वड्डा अदब करिया करदे सी। ओनियां 4 कलैणां वी मैनूं चेते आ। आंदा पारस औगुण नहीं वेखदा तलवार दे, भावें हाथ जला ते फड़ी होवे ओनू लोहे तो सोना बना दिंदा, भावें लहू दे नालों भरी होवे। आंदा किस्मत किन्नी भी ते किसे दी भी ओह काले कोले दे वांगरा सड़ी होवे, गुरु नानक दी जेड़ा शरण आवे लहरी जन्म मरण तो सदाई ओ मरी होवे।
ਉਹਦੀਆਂ ਚਾਰ ਲੈਣਾ ਮੈਨੂੰ ਹੋਰ ਚੇਤੇ ਆ ਗਈਆਂ। ਆਂਦਾ ਅਬ ਤੋਂ ਮਨ ਨਹੀਂ ਚੜਦਾ ਹੈ, ਕਹੀਂ ਆਨੇ ਕੋ ਕਹੀਂ ਜਾਣੇ ਕੋ, ਜਾਂਦੇ ਆਉਂਦੇ ਵੀ ਕਿਤੇ ਨਹੀਂ ਸੀ, ਡੇਰੇ ਤੇ ਰਿਹਾ ਕਰਦੇ ਸੀ, ਤੇ ਆਪਣੀ ਅੰਦਰਲੀ ਅਵਸਥਾ ਨੂੰ ਉਹ ਕਲਮ ਰਾਹੀਂ ਬੰਦ ਕਰਦੇ। ਆਂਦੇ ਅਬ ਤੋਂ ਮਨ ਨਹੀਂ ਚੜਦਾ ਹੈ, ਕਹੀਂ ਆਨੇ ਕੋ ਕਹੀਂ ਜਾਣੇ ਕੋ, ਨਾ ਬਾਤ ਕਿਸੀ ਕੀ ਸੁਣਨੇ ਕੋ, ਨਾ ਆਪਣੀ ਬਾਤ ਸੁਣਾਨੇ ਕੋ, ਦੁਨੀਆ ਕੀ ਭੂਲ ਬਲਈਆ ਮੇ ਯੇ ਮਨੁਆ ਭੂਲਾ ਫਿਰਤਾ ਥਾ, ਅਬ ਤੋ ਮਨੁਆ ਡਟ ਗਿਆ ਹੈ, ਬਿਗੜੀ ਹੋਈ ਬਾਤ ਬਣਾਨੇ ਕੋ, ਯੇ ਲੈਕਚਰ ਬਾਜੀ ਵੀ ਕਿਸੀ ਕਾਮ ਨਹੀਂ, ਜੇ ਫਜੂਲ ਹੀ ਮਗਜ ਖਪਾਈ ਹੈ, ਲੈਕਚਰ ਤੋ ਕਰਨਾ ਚਾਹੀਏ ਆਪਣਾ ਮਨ ਸਮਝਾਨੇ ਕੋ, ਜਿਨ ਆਪਣਾ ਮਨ ਸਮਝਾਇਆ ਨਹੀਂ ਔਰ ਕੋ ਉਪਦੇਸ਼ ਕਰੇ, ਉਹ ਫਿਰ ਹੋ ਕਰ ਤਿਆਰ ਰਹੇ ਨਰਕੋ ਮੇ ਗੋਤੇ ਖਾਨੇ ਕੋ, ਲਹਿਰੀ ਕੀ ਲਹਿਰੇ ਖਤਮ ਹੋਈ, ਵਾਹ ਵਾਹ, ਅਬ ਬਹਿਰ ਕੀ ਤਰ੍ਹਾਂ ਖਮੋਸ਼ ਹੁਆ, ਅਬ ਤੋ ਮਨ ਨਹੀਂ ਚਾਹਤਾ ਹੈ ਦਰਿਆ ਕੀ ਤਰ੍ਹਾਂ ਸ਼ੋਰ ਮਚਾਨੇ ਕੋ। ਲਹਿਰੀ ਨੇ ਭਗਤ ਦੇ ਗੋਡੇ ਤੇ ਹੱਥ ਰੱਖ ਕੇ ਆਖਿਆ, ਭਗਤ ਜੀ ਇਹੋ ਜਿਹਾ ਬੰਦਿਆਂ ਦੇ ਨਾਲ ਬੈਸੀ ਦਾ ਨਹੀਂ ਹੁੰਦਾ, ਸਾਰੀ ਉਮਰ ਤੇ ਸ਼ਰਾਬ ਨੂੰ ਮੂੰਹ ਨਹੀਂ ਲਾਇਆ, ਤੇ ਇਹ ਸ਼ਾਮ ਨੂੰ ਸ਼ਰਾਬ ਦੀ ਬੋਤਲ ਲੈ ਕੇ ਆਜੂਗਾ, ਇਹਦੇ ਨਾਲ ਬਹਿ ਕੇ ਪੀਵਾਂਗੇ, ਭਾਜਾ ਤੇਰੇ ਵਾਸਤੇ ਮੀਂਹ ਇੱਥੇ ਅਸੀਂ ਲੇਖੇ ਬੈਠੇ ਹਾਂ। ਤੇ ਭਗਤ ਜੀ ਨੇ ਆਖਿਆ, ਲਹਿਰੀ ਜੀ ਉਹ ਤੁਸੀਂ ਫਿਕਰ ਕਿਉਂ ਕਰਦੇ ਜੇ, ਉਹ ਮੀਂਹ ਤੇ ਕੁਝ ਵੀ ਨਹੀਂ, ਪਰਮੇਸ਼ਰ ਤੇ ਭਗਤਾਂ ਦੇ ਵੱਡੇ ਵੱਡੇ ਕਾਰਜ ਕਰਨ ਦਾ ਵੱਡੇ ਵੱਡੇ ਸਿੱਖੋ, 3:30 ਦਾ ਸਮਾਂ ਹੋ ਗਿਆ, 3:30 ਦਾ ਧਰਮਿੰਦਰ ਸੋ ਸ਼ਰਾਬ ਦੀ ਬੋਤਲ ਲੈ ਕੇ ਆ ਗਿਆ, ਆਂਦਾ ਫੜੋ ਭਗਤ ਜੀ ਹੁਣ ਕਦੋਂ ਮੀਂਹ ਆਉਣਾ। ਤੇ ਭਗਤ ਜੀ ਕਹਿਣ ਲੱਗੇ, ਓਏ ਰਮਿੰਦਰ ਸਿਆ, ਓਏ ਜੇ ਤੇ ਅੱਧਾ ਘੰਟਾ ਪਿਆ, ਸਾਨੂੰ ਤੇ ਇੱਕ ਸੈਕਿੰਡ ਰਹਿੰਦਿਆਂ ਤੱਕ ਵੀ ਉਹ ਪਰਮੇਸ਼ਰ ਉੱਤੇ ਭਰੋਸਾ ਵਾ, ਇੱਕ ਸੈਕਿੰਡ ਰਹਿੰਦਿਆਂ ਤੱਕ। ਮੈਂ ਉਸ ਨਗਰ ਦੀਵਾਨ ਲਾ ਕੇ ਆਇਆ 2 ਵਾਰਾਂ, ਉਹ ਨਗਰ ਦੇ ਲੋਕ ਦੱਸਣ ਵੀ 4 ਵਜਣ ਚ ਅਜੇ 5 ਮਿੰਟ ਬਾਕੀ ਸਨ, ਪਤਾ ਨੀ ਕਿਧਰੋਂ ਕਿਧਰੋਂ ਕਾਲੀਆਂ ਘਟਾਵਾਂ ਚੜ ਕੇ ਆ ਗਈਆਂ, ਤੇ ਐਡੀ ਐਡੀ ਮੋਢੀ ਕਣੀ ਦਾ ਮੀਂਹ ਵਰ ਲੱਗ ਪਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ। ਨਾ ਤੂੰ ਆਵੇਂ ਬਸ ਬਹੁਤ ਕਢਾਵਣੇ, ਨਾ ਤੂੰ ਆਵੇਂ ਬਸ ਬੇਦ ਪੜਾਵਣੇ, ਨਾ ਤੂੰ ਆਵੇਂ ਬਸ ਤੀਰਥ ਨਹਾਈਐ, ਨਾ ਤੂੰ ਆਵੇਂ ਬਸ ਧਰਤੀ ਧਾਈਐ, ਨਾ ਤੂੰ ਆਵੇਂ ਬਸ ਕਿਤੇ ਸਿਆਣਪੈ, ਨਾ ਤੂੰ ਆਵੇਂ ਬਸ ਬਹੁਤਾ ਦਾਨ ਦੇ, ਸਭ ਕੋ ਤੇਰਾ ਬਸ ਅਗਮ ਅਗੋਚਰਾ, ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ ਤਾਣ ਤੇਰਾ, ਰੂੜੋ ਠਾਕੁਰ, ਰੂੜੋ ਕਿਆ ਗਿਆ ਸੋਹਣੇ ਨੇ, ਰੂੜੋ ਠਾਕੁਰ ਕਿਤੇ ਕਿਤੇ ਵਸ ਨਾ ਆਵੇ, ਹਰ ਸੋ ਕਿਛ ਕਰੇ ਤੇ ਹਰ ਕਿਆ ਸੰਗਤਾਂ ਪਾਪਾ। ਪਰਮੇਸ਼ਰ ਉਹ ਕਰ ਦਿੰਦਾ ਜਿਹੜਾ ਉਹਦੇ ਪਿਆਰਿਆਂ ਨੂੰ ਪਾਉਂਦਾ। ਆਓ ਮਹਾਂਪੁਰਸ਼ਾਂ ਦੀ ਮਿੱਠੀ ਯਾਦ ਵਿੱਚ ਜੁੜ ਬੈਠੇ ਆ, ਉਹਨਾਂ ਦੀ ਉਪਮਾ ਵਿੱਚ ਕਿਸੇ ਕਵੀ ਨੇ ਚਾਰ ਲੈਣਾ ਕੀ ਕਹੀਆਂ ਸੁਣੀਏ। ਬਾਈ ਹੀਰਾ ਬਿਖਿਆ ਰਹਿਤ ਹੋਏ ਔਖਦ ਬਣ ਜਾਂਦਾ ਹੈ, ਨਿਰਵੈਰ ਹੋਏ ਮਾਨਸ ਤਾਂ ਸਾਧੂ ਅਖਵਾਂਦਾ ਹੈ, ਨਿਰਵੈਰ ਹੋਏ ਮਾਨਸ ਤਾਂ ਸਾਧੂ ਅਖਵਾਂਦਾ ਹੈ, ਉਹ ਜਿਨ ਜੱਪਿਆ ਪ੍ਰਭ ਆਪਣਾ ਉਹੀਓ ਰੂਸਨ ਮਾਨੀ ਦੀ ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਹੀਰਾ ਬਿਖਿਆ ਰਾਤ ਹੋਏ ਔਖਦ ਬਣ ਜਾਂਦਾ ਹੈ, ਨਿਰਵੈਰ ਹੋਏ ਮਾਨਸ ਦਾ ਸਾਧੂ ਅਖਵਾਂਦਾ ਹੈ, ਨਿਰਵੈਰ ਹੋਏ ਮਾਨਸ ਦਾ ਸਾਧੂ ਅਖਵਾਂਦਾ ਹੈ, ਉਹ ਜਿਨ ਜੱਪਿਆ ਪ੍ਰਭ ਆਪਣਾ ਹੋਈਓ ਰੂਸਨ ਮਾਨੀ ਦੀ ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
लिखी कथी ना जावे महिमा ब्रह्म ज्ञानी दी। बड़े समुंद से आई ते लख कलमा कड़ लिए सर्वश्रेष्ठ ग्रंथा नु लाखोटे पढ़ लिए सर्वश्रेष्ठ ग्रंथा नु लाखोटे पढ़ लिए। ओ उपमा होनी सकती जी रस परी कहानी दी लिखी कथी ना जावे महिमा ब्रह्म ज्ञानी दी। लिखी कथी ना जावे महिमा ब्रह्म ज्ञानी दी। पलट देवे जीवन सथरा अमृत छिड़क उठावे अड़ विच लथे सथरा अमृत छिड़क उठावे अड़ विच लथे सथरा लोड़ खबर कोई लावे की बिजली आसमानी दी। लिखी कथी ना जावे महिमा ब्रह्म ज्ञानी दी। लिखी कथी ना जावे महिमा ब्रह्म ज्ञानी दी। चिंकड़ विच निरले प्रहे फुल खिड़िया कमले दा उस ते हुंदा असर नहीं माया दे हमले दा उस ते हुंदा असर नहीं माया दे हमले दा। ओ दिल विच करन महसूस दर्दियो पीण बगानी दी। लिखी कथी ना जावे महिमा ब्रह्म ज्ञानी दी। लिखी कथी ना जावे महिमा ब्रह्म ज्ञानी दी। सच दा मार्ग देखे होले हो जांदे ने सच सच दा मार्ग देखे ओले हो जांदे ने हो जान जो करतार दियो करतार सदांदे ने हो जान जो करतार दियो करतार सदांदे ने। इस तो वड्डी बेगानी कोई चीज निशानी दी। लिखी कथी ना जावे महिमा ब्रह्म ज्ञानी दी। हो लिखी कथी ना जावे महिमा ब्रह्म ज्ञानी दी। मेरे चंगे भाग आ मैं इस स्थान ते पहली बार दर्शन कर रहा हूं। शोभा बड़ी महापुरुषा दी सुनी सी पर स्थान दे पहली बार दर्शन कर रहा हूं। महापुरुष बाबा सच्चा सिंह जी महापुरुष बाबा नाम सिंह जी जेड़े सानू उन्नी माया दी खुशी नहीं हुंदी जिन्नी सानू खुशी हुंदी भी सानू किन्ने विद्वान ते किन्ने सियाने सज्जन श्रवण कर रहे। दोहरी वारा बाबा जी दे दर्शन होए पहला भी कनौली नगर विखे बहुत वड्डी लंगरां दी उन्हां सेवा कीती। बाबा लाभ सिंह दियां सेवा नूं बाबा सेवा सिंह दियां सेवा नूं ਨਿਮਰਤਾ ਦੇ ਨਾਲ ਸਿਰ ਝੁਕਦਾ ਹੁਣ ਨਾ ਕਿੰਨੀ ਘਾਲਣਾ ਕੀਤੀ ਆ। ਮੈਨੂੰ ਸੇਵਾ ਦੱਸ ਰਹੇ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜਦੋਂ ਵੀ ਕਿਸੇ ਇਲਾਕੇ 'ਚ ਆਇਆ ਕਰਦੇ ਸੀ ਨਾ ਸੰਤ ਬਾਬਾ ਸੇਵਾ ਸਿੰਘ ਦੇ ਦਰਸ਼ਨ ਕਰਨ ਤੋਂ ਬਿਨਾਂ ਉਹ ਕਦੇ ਵਾਪਸ ਨਹੀਂ ਜਾਇਆ ਕਰਦੇ ਔਰ ਅੰਤਮ ਯਾਤਰਾ ਦੇ ਵਿੱਚ ਵੀ ਉਹਨਾਂ ਸਾਰੀ ਸੇਵਾ ਆਪ ਨਿਭਾਈ। ਗੁਰੂ ਕਿਰਪਾ ਕਰੇ ਸੇਵਾ ਤੇ ਸਿਮਰਨ ਦੋ ਖੰਭ ਹਨ ਜਿਹੜੇ ਮਨੁੱਖ ਨੂੰ ਨਿਰੰਕਾਰ ਦੇ ਦੇਸ਼ ਲੈ ਜਾਂਦੇ। ਵਾਹਿਗੁਰੂ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਕਾਰ ਸੇਵਾ ਵਾਲੇ ਮਹਾਂਪੁਰਸ਼ ਕਿਉਂ ਸਾਨੂੰ ਬਾਰ ਬਾਰ ਤਾਕੀਦ ਕਰਦੇ ਵੀ ਤੁਸੀਂ ਨਾਮ ਜਪੋ ਸੇਵਾ ਕਰੋ ਨਾਮ ਜਪੋ ਭਲਿਓ ਸੇਵਾ ਕਰੋ ਕਿਉਂਕਿ ਮਨੁੱਖਾ ਜਨਮ ਪਰਮੇਸ਼ਰ ਵੱਲੋਂ ਇੱਕ ਇਨਾਮ ਮਿਲਿਆ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿ ਰਹੇ ਬੀਤ ਜਹੇ ਜਨਮ ਅਕਾਜ ਰਹੇ ਤੇਰਾ ਜਨਮ ਜਿਹੜਾ ਵਿਅਰਥ ਤੁਰਿਆ ਜਾ ਰਹੇ ਬੀਤ ਜਹੇ ਜਨਮ ਅਕਾਜ ਰਹੇ ਨਿਸ ਦਿਨ ਸੁਣ ਕੇ ਪ੍ਰਾਣ ਸਮਝਤੇ
काल तो काल तो पहुंचो आन कहां जाए भागरे काल ते तेरे सिर ते चढ़ के आ गया ते भजेगा किथे वाहेगुरु अस्थिर जो मान्यो देह जेड़ी देह नु आना भी ये सदा ही रहनी है अस्थिर जो मान्यो देह सो तो तेरो होए है खे क्यों ना हर को नाम लेहे मूर्खिन लाज रे राम भक्त ही ये आन छाड़ देते मन को मान नानक जन एह बखान जग में विराज जदो सेवा सिमरन करदा मनुख नु सूझ बूझ परमेश्वर दे दंदा भी नाम सेवा नु छड़ के जेड़ा भी रस्ता पालोगे ना ओहो कंडियां वाला होएगा ओहो दुखदाई होएगा इस करके वो बार बार सेवा दी सिमरन दी सानू महापुरुष प्रेरणा देंदे इन्हां नु कोई फिक्र है भी कित्थों दुध होना गड्डियां च डीजल कित्थों पौना सिलंडर कित्थों भराउणे अपने आप ही सब कुछ तरिया होना रिद्ध सिद्ध नावे की दासी तो अज महापुरुषां दी याद में जुड़ बैठे हां अज प्रण करके जाओ कि साड़ी जिंदगी च कोई भी एहो जिहा नपागा दिन ना आवे जिदन असी अमृत वेले दी संभाल ना करी सिख दा जीवन अमृत वेले तो आरंभ हुंदा महाराज सिख दा नक्शा खिंचदे आ बाणी राही गुर सतगुर काजो सिख अखाए सो भलके उठ हर नाम ते आवे उद्यम करे भलके प्रभाती इशनान करे अमृत सरनावे उपदेश गुरु हर हर जप जापे सब किलविख बाप दोख ले जावे फिर चढ़े दिवस गुरबाणी गावे बैंदिया उठदिया हर नाम ते आवे जो सास गिरास त्याए मेरा हर हर सो गुर सिख गुरु मन पावे जिसनु दयाल होए मेरा स्वामी तिस गुर सिख गुरु उपदेश सुनावे जन नानक धूड़ मंगे तिस गुर से की जो आप जपे अवर नाम जपावे भाई गुरदास जी दी वारा पढ़ के देख लो वो कहिंदे गुर सिख पढ़ के उठ के अमृत वेले सरनवन गुर के बचन उचार के धर्म साल दी सुरत करंदा किरत विरत कर धर्म दी लै प्रसाद आन वरतंदा गुर सिखा नु दे कर पिछों बचिया आप खवंदा कली काल प्रगास कर गुर चेला चेला गुर संदा गुरमुख गाड़ी राहो चलंदा गुरमुख गाड़ी राहो चलंदा ਇਹ ਗੁਰਮੁਖ ਦਾ ਜੀਵਨ ਹੈ ਤੇ ਜਦੋਂ ਸਿਮਰਨ ਬੰਦਗੀ ਮਨੁੱਖ ਕਰਦਾ ਨਾ ਸਾਰੇ ਗੁੱਜੇ ਭੇਦਾਂ ਦੇ ਪਰਮੇਸ਼ਰ ਦਾ ਪਤਾ ਲੱਗ ਜਾਂਦਾ ਮਨੁੱਖ ਨੂੰ ਧੁੰਦੇ ਨਗਰ ਦੀ ਗੱਲ ਹੈ ਉੱਥੇ ਇੱਕ ਚਿੱਤੋ ਸੇਠ ਰਿਹਾ ਕਰਦਾ ਸੀ ਤੇ ਮਹਾਂਪੁਰਸ਼ ਬਾਬਾ ਦਰਸ਼ਨ ਸਿੰਘ ਜੀ ਕੁਲੀ ਵਾਲੇ ਪਿੰਡ ਚ ਆਏ ਤੇ ਕਹਿਣ ਲੱਗੇ ਭਲਵਾਨ ਜੀ ਚਲੋ ਚੱਲੀਏ ਸੇਵਾ ਤੇ ਆਂਦਾ ਬਾਬਾ ਜੀ ਇਹ ਕੋਠੀ ਬਣਾਉਣ ਦਾ ਇਹ ਤੇ ਬਣੂਗੀ ਫਿਰ ਕਿਤੇ ਗਰਮੀ ਦਾ ਸਮਾਂ ਉਹ ਤੇ ਫੇਰ ਚੱਲਾਂਗੇ ਤੁਹਾਡੇ ਨਾਲ ਮਹਾਂਪੁਰਸ਼ ਆ ਗਿਆ ਵੀ ਜਹਾਜ਼ ਤਿਆਰ ਹੀ ਵਾਹਿਗੁਰੂ ਜਹਾਜ਼ ਤਿਆਰ ਹੀ ਚੱਲੀਏ ਮਹਾਂਪੁਰਸ਼ਾਂ ਦੀ ਰਮਜ ਨਹੀਂ ਸਮਝ ਘਰ ਵਾਲੀ ਛੰਨੇ ਚ ਦਹੀਂ ਪਾ ਕੇ ਲਿਆਈ ਆਂਦੀ ਮਹਾਂਪੁਰਸ਼ੋ ਦਹੀਂ ਛਕੋ ਕਹਿਣ ਲੱਗੇ ਭਲਿਓ ਇਹ ਦਹੀਂ ਸੰਭਾਲ ਕੇ ਰੱਖੋ ਤੁਹਾਡੇ ਕੰਮ ਆਏਗਾ ਹਜੇ ਮਹਾਂਪੁਰਸ਼ 3 ਕਿਲੋਮੀਟਰ ਗੋਇੰਦਵਾਲ ਆ ਉੱਥੋਂ ਉੱਥੇ ਨਹੀਂ ਪਹੁੰਚੇ ਜੀ ਉਹ ਚਿੱਤੋ ਸੇਠ ਡਰੰਮ ਤੇ ਖਲੋ ਕੇ ਨਾ ਤੇ ਉਹ ਪੁਰਾਣੇ ਕੋਠਿਆਂ ਨੂੰ ਤੋੜ ਡਿਆ ਸੀ ਤੇ ਉਹ ਕਿਤੇ ਛੈਣੀ ਜਾ ਕੇ ਤੇ ਤਾਰ ਚ ਵੱਜ ਗਿਆ ਉਹਨੇ ਛੱਡਿਆ ਹੀ ਉਦੋਂ ਜਦੋਂ ਸਵਾਸ ਨਿਕਲ ਗਈ ਜਿਹੜਾ ਆਉਂਦੇ ਸੀ ਨਾ ਦਹੀਂ ਸੰਭਾਲ ਕੇ ਰੱਖੋ ਤੁਹਾਨੂੰ ਪਤਾ ਜਦੋਂ ਬੰਦਾ ਚੜ੍ਹਾਈ ਕਰਦਾ ਉਹ ਦਹੀਂ ਨਾਲ ਇਸ਼ਨਾਨ ਕਰਾਉਣੇ ਹਨ ਤੇ ਉਸੇ ਦਹੀਂ ਨਾਲ ਉਹਦਾ ਇਸ਼ਨਾਨ ਕਰ ਇਸ ਕਰਕੇ ਸਾਨੂੰ ਮਹਾਂਪੁਰਸ਼ ਜੋ ਕਹਿ ਰਹੇ ਜੋ ਗੁਰੂ ਕੀ ਬਾਣੀ ਦਾ ਉਪਦੇਸ਼ ਸਾਡੇ ਤੱਕ ਪਹੁੰਚਾ ਰਹੇ ਉਹ ਬਿਲਕੁਲ ਸੱਚ ਹੈ ਇਸ ਕਰਕੇ ਭਾਈ ਅੱਜ ਪਰਮ ਕਰਕੇ ਜਾਇਓ ਜੇ ਕੋਈ ਆਖੇ ਮੇਰੇ ਘਰ ਵਿੱਚੋਂ ਕਲੇਸ਼ ਨਿਕਲ ਜਾਣ ਮੇਰੀਆਂ ਸਾਰੀਆਂ ਬਿਮਾਰੀਆਂ ਕੱਟੀਆਂ ਜਾਣ ਮੈਂ ਜਿਹੜੇ ਵੀ ਕੰਮ ਨੂੰ ਹੱਥ ਪਾਵਾਂ ਮੈਨੂੰ ਉਹਦੇ ਵਿੱਚ ਸਫਲਤਾ ਪ੍ਰਾਪਤ ਹੋਵੇ ਮੇਰੀ ਆਉਣ ਵਾਲੀ ਘੜੀ ਜਿਹੜੀ ਆ
ਉਹ ਖੁਸ਼ੀਆਂ ਭਰੀ ਹੋਵੇ ਮੇਰਾ ਲੋਕ ਤੇ ਪਰਲੋਕ ਵੀ ਸੇਲਾ ਹੋ ਜੇ ਫਿਰ ਸਿੰਘੋ ਇੱਕੋ ਇੱਕ ਕਰਮ ਕਰਿਆ ਕਰੋ ਅੰਮ੍ਰਿਤ ਵੇਲੇ ਉੱਠ ਕੇ ਬੰਦਗੀ ਦਾ ਆਹਰ ਕਰਿਆ ਕਰੋ ਜੋ ਸਿੱਖ ਗੁਰ ਕੀ ਬਾਣੀ ਗਾਵੇ ਜੀਵਨ ਮੁਕਤ ਪਦਾਰਥ ਪਾਵੇ ਤੁਸੀਂ ਮੈਂ ਅੱਜ ਐਸਾ ਹੀ ਪ੍ਰਸੰਗ ਰੱਖਣ ਦਾ ਕੋਈ ਨਿਮਾਣਾ ਯਤਨ ਕਰੂੰਗਾ ਛੇਵੇਂ ਪਾਤਸ਼ਾਹ ਦੀਆਂ ਜੰਗਾਂ ਯੁੱਧਾਂ ਦੇ ਪ੍ਰਸੰਗ ਆਪਾਂ ਬੜੇ ਸੁਣੇ ਹੋਣ ਗੁਰੂ ਸਰਬਪੱਖੀ ਨਾਇਕ ਹੈ ਮੈਂ ਉਹਨਾਂ ਦਾ ਇੱਕ ਮੁਹੱਬਤ ਦਾ ਖਜ਼ਾਨਾ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ ਗੁਰੂ ਸੇਵਕਾਂ ਦੇ ਕਿੰਨਾ ਨੇੜੇ ਹੈ ਔਰ ਕਿੰਨੀ ਛੇਤੀ ਸੇਵਕ ਦੀ ਅਰਦਾਸ ਆ ਕੇ ਸੁਣਦਾ ਹੈ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਇੱਕ ਸੌ ਪੱਚੀ ਵਰੇ ਦੀ ਉਮਰ ਬਤੀਤ ਹੋ ਗਈ ਹੈ ਅੰਤ ਸਮਾਂ ਆ ਗਿਆ ਕਦੇ ਅੱਖ ਖੁੱਲਦੀ ਹੈ ਕਦੇ ਮਿਟਦੀ ਹੈ ਕਦੇ ਸਾਹ ਆਉਂਦਾ ਕਦੇ ਰੁਕਦਾ ਹੈ ਮੌਤ ਲੜਾ ਸਾਹਮਣੇ ਖਲੋਤਾ ਜ਼ਿੰਦਗੀ ਦਾ ਮੁੱਕ ਚੁੱਕਾ ਭੇਦ ਜਾਣ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਕੀਤੀ ਛੇਵੇਂ ਪਾਤਸ਼ਾਹ ਦੇ ਚਰਨਾਂ ਮਹਾਰਾਜ ਜਾਂਦੀ ਜਿੰਦ ਦੇ ਜਾਂਦੀ ਧੀ ਦੇ ਬਾਬਲ ਸਿਰ ਤੇ ਹੱਥ ਰੱਖਦੇ ਇੱਜ਼ਤ ਬਣ ਗਈ ਬਾਬਾ ਬੁੱਢਾ ਸਾਹਿਬ ਜੀ ਨੇ ਯਾਦ ਕੀਤਾ ਛੇਵੇਂ ਪਾਤਸ਼ਾਹ ਜੀ ਨੂੰ ਉਹਨਾਂ ਦਾ ਯਾਦ ਕਰਨ ਦਾ ਢੰਗ ਬਿਰਹੋਂ ਦਾ ਢੰਗ ਵਿਰਾਗ ਵਿੱਚ ਆ ਕੇ ਨੈਣਾ ਵਿੱਚ ਨੀਰ ਲਿਆ ਕੇ ਅੰਤ ਸਮੇਂ ਬਾਬਾ ਬੁੱਢਾ ਸਾਹਿਬ ਜੀ ਯਾਦ ਕਰ ਰਹੇ ਆ ਛੇਵੇਂ ਪਾਤਸ਼ਾਹ ਨੂੰ ਬੜੀਆਂ ਪਿਆਰੀਆਂ ਲੈਣਾ ਜਿਹੜੇ ਸਿਆਣੇ ਬਜ਼ੁਰਗ ਉਹੀ ਇਹਨਾਂ ਅੱਖਾਂ ਨੂੰ ਸਮਝਣਗੇ ਜਿਹਨੇ ਚਰਖਾ ਕਦੇ ਕੱਤਿਆ ਹੀ ਨੇ ਕਦੇ ਪੂਣੀਆਂ ਕੱਤੀਆਂ ਨੂੰ ਨਹੀਂ ਸਮਝ ਲੱਗਣੀ ਪੁਰਾਣੀਆਂ ਮਾਵਾਂ ਇਸ ਕਵਿਤਾ ਨੂੰ ਬਹੁਤ ਸੁਣਗੀਆਂ ਸੁਣੀਏ ਕਵਿਤਾ ਬੜੀ ਪਿਆਰੀ ਹੈ ਚਰਖੇ ਕੱਤੀਆਂ ਉਪਜ ਕੇ ਨਾਨਕ ਦੇ ਅੰਗੋ ਉਪਜ ਕੇ ਅੰਗਦ ਤੋਂ ਅਮਰ ਹੋ ਗਿਆ ਰਾਮਦਾਸ ਸੋਟੀ ਗੁਰੂ ਅਰਜਨ ਤਾਲ ਤਾਰਨ ਜੋ ਗਿਆ ਹਰਿ ਜੀਓ ਗੋਬਿੰਦ ਜੀਓ ਪ੍ਰੀਤਾਂ ਦੇ ਮਨ ਸਾਰਿਆ ਜਿੰਦ ਚੱਲੀ ਮਿਲ ਪਿਆਰਿਆ ਕਦ ਟੈਕਦੀ ਕਦ ਸੈਕਦੀ ਜਿੰਦ ਆ ਰੁਕੇ ਰਗ ਸਾਹ ਦੇ ਤੇਰੇ ਨੀਲੇ ਜਿੱਥੋਂ ਲੰਘਣਾ ਤੇ ਪੰਕਰਾ ਉਸ ਰਾਹ ਦੇ ਲੱਖ ਰਵੀ ਸਸਾ ਤੋਂ ਸੋਹਣਿਆ ਕਰ ਚਾਨਣ ਚੁੱਕ ਅੰਧਿਆਰਿਆ
जिंद चली मैं चली परदेसिया मिल प्यारिया आ मिल प्यारिया अस चरण तेरे तोण ली नैना च रखिया नीर है सानू बख्शी बख्शन हारिया जे होई कोई तक सीर है मिलाप है जा बिरहड़ा है कुछ तगुण गुनारिया मिलाप है जा बिरहड़ा है कुछ तगुण गुनारिया जिद चली मैं चली परदेसिया मिल प्यारिया आ मिल ਕਦੇ ਟੈਕ ਦੀ ਜਿੰਦ ਆ ਰੁਕੇ ਰਗ ਸਾਹ ਤੇ ਤੇਰੇ ਨੀਲੇ ਜਿੱਥੋਂ ਨੰਗਣਾ ਦਿਆ ਬੋਕਰਾ ਉਸ ਰਾਹ ਤੇ ਅਸੀਂ ਚਰਨ ਤੇਰੇ ਧੋਣ ਲਈ ਨੈਣਾ ਨੈਣਾ ਵਿੱਚ ਰੱਖਿਆ ਨੀਰ ਹੈ ਸਾਨੂੰ ਬਖਸ਼ੀ ਬਖਸ਼ਣ ਹਾਰਿਆ ਜੇ ਹੋਈ ਕੋਈ ਤਕਸੀਰ ਹੈ ਵਾਹਿਗੁਰੂ ਬਾਬਾ ਬੁੱਢਾ ਸਾਹਿਬ ਜਿਨ੍ਹਾਂ 125 ਵਰੇ ਦੀ ਉਮਰ ਬਤੀਤ ਕੀਤੀ ਮਨੁੱਖਾ ਦੇਹੀ ਵਿੱਚ ਤੇ 113 ਵਰੇ ਗੁਰੂ ਘਰ ਦੀ ਸੇਵਾ ਕੀਤੀ ਤੇ ਬੇਨਤੀ ਆਖਰੀ ਕੀ ਕਰ ਰਹੇ ਆ ਵੀ ਜੇ ਕੋਈ ਗਲਤੀ ਹੋ ਗਈ ਤੇ ਮਾਲਕਾ ਮੈਨੂੰ ਮਾਫ਼ ਕਰ ਦੇ ਅਸੀਂ 100 ਗਲਤੀਆਂ ਕਰਕੇ ਕਦੀ ਇੱਕ ਅਰਦਾਸ ਨਹੀਂ ਕਰਦੇ ਵਾਹਿਗੁਰੂ ਬਾਬਾ ਬੁੱਢਾ ਸਾਹਿਬ ਜੀ ਯਾਦ ਕੀਤਾ ਅੰਤ ਸਮੇਂ ਛੇਵੇਂ ਪਾਤਸ਼ਾਹ ਨੂੰ ਤੇ ਛੇਵੇਂ ਪਾਤਸ਼ਾਹ ਦਦਾਰੇ ਕਿਉਂ ਨਾ ਦੇਣ ਵਾਹਿਗੁਰੂ ਜਿਨ੍ਹਾਂ ਨੇ ਜਿਨ੍ਹਾਂ ਨੂੰ ਸ਼ਸਤਰ ਵਿਦਿਆ ਬਾਬਾ ਬੁੱਢਾ ਸਾਹਿਬ ਜੀ ਨੇ ਸਿਖਾਈ ਜਿਨ੍ਹਾਂ ਦਾ ਜਨਮ ਹੀ ਉਹਨਾਂ ਦੀ ਕੀਤੀ ਅਰਦਾਸ ਦੇ ਨਾਲ ਮਾਲਕ ਦੇ ਦਰ ਤੇ ਅਰਦਾਸ ਸੁਣੀ ਤੇ ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਲੱਗੇ ਬਾਬਾ ਬੁੱਢਾ ਸਾਹਿਬ ਜੀ ਇਹ ਗੱਲ ਚੇਤੇ ਰੱਖਿਓ ਜਿਹੜਾ ਖਾਲਸਾ ਸਿਰਜਣਾ ਦਾ ਨੀਂਹ ਪੱਥਰ ਸੀ ਨਾ ਉਹ ਵੀ ਛੇਵੇਂ ਪਾਤਸ਼ਾਹ ਨੇ ਆਪ ਹੀ ਰੱਖਿਆ ਸੀ ਜਦੋਂ ਮਹਾਰਾਜ ਗੁਰਤਾ ਗੱਦੀ ਤੇ ਬੈਠੇ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਇੱਕ ਤਲਵਾਰ ਲਿਆ ਕੇ ਤੇ ਛੇਵੇਂ ਪਾਤਸ਼ਾਹ ਦੇ ਸੱਜੇ ਪਾਸੇ ਪਾ ਦਿੱਤੀ ਇਹ ਗੱਲ ਚੇਤੇ ਰੱਖਿਓ ਭਾਵੇਂ ਕੋਈ ਜਰਨੈਲ ਭਾਵੇਂ ਕੋਈ ਸ਼ਹਿਜ਼ਾਦਾ ਭਾਵੇਂ ਕੋਈ ਸਿਪਾਹੀ ਹੈ ਭਾਵੇਂ ਕੋਈ ਬਾਦਸ਼ਾਹ ਜਿਹੜੀ ਤਲਵਾਰ ਆ ਉਹ ਖੱਬੇ ਪਾਸੇ ਹੀ ਪਾਈ ਜਾਂਦੀ ਹੈ ਜਦੋਂ ਬਾਬਾ ਬੁੱਢਾ ਸਾਹਿਬ ਨੇ ਛੇਵੇਂ ਪਾਤਸ਼ਾਹ ਦੇ ਸੱਜੇ ਪਾਸੇ ਤਲਵਾਰ ਪਾਈ ਨਾ ਤੇ ਜਿਹੜੇ ਸਿੱਖ ਬੈਠੇ ਸੀ ਉਹ ਮੂੰਹ ਜੋੜ ਕੇ ਤੇ ਬੀਬੀਆਂ ਵਾਂਗੂ ਗੱਲਾਂ ਕਰਨ ਲੱਗ ਪਏ ਵੀ ਬਾਬੇ ਨੂੰ ਕੀ ਪਤਾ ਸੀ ਵੀ ਤਲਵਾਰ ਕਿੱਧਰ ਪਾਉਣੀ ਬਾਬਾ ਕਿਹੜਾ ਜੰਗ ਲੜਦਾ ਰਿਹਾ ਬਾਬਾ ਢੋਂਦਾ ਤੇ ਰਿਹਾ ਗੁਰੂ ਘਰ ਦੀ ਟੋਕਰੀ ਤੇ ਜਾਂ ਗਾਵਾਂ ਮਹੀਆਂ ਚਰਦਾ ਰਿਹਾ ਬਾਬੇ ਨੂੰ ਕੀ ਪਤਾ ਵੀ ਤਲਵਾਰ ਕਿੱਧਰ ਪਾਉਣੀ ਹੈ ਅਜੇ ਗੱਲਾਂ ਕਰ ਹੀ ਰਹੇ ਸੀ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ ਇੱਕ ਤਲਵਾਰ ਲਿਆ ਕੇ ਛੇਵੇਂ ਪਾਤਸ਼ਾਹ ਦੇ ਖੱਬੇ ਪਾਸੇ ਵੀ ਪਾ ਦਿੱਤੀ ਸਤਿ ਸ੍ਰੀ ਅਕਾਲ ਤੇ ਆਖਿਆ ਸਿੱਖੋ ਮੈਂ ਤਲਵਾਰ ਭੁੱਲ ਕੇ ਨਹੀਂ ਪਾਈ ਮੈਂ ਤੇ ਗੁਰੂ ਦੇ ਹੁਕਮ ਨਾਲ ਪਾਈ ਆ ਤੇ ਗੁਰੂ ਦੇ ਹੁਕਮ ਨੂੰ ਸਮਝਣਾ ਇਹ ਬੰਦੇ ਦੇ ਮਤ ਦੇ ਵਸ ਦੀ ਗੱਲ ਨਹੀਂ ਗੁਰੂ ਦੀ ਗੱਲ ਨੂੰ ਤੇ ਗੁਰੂ ਦੀ ਮਤ ਨਾਲ ਸਮਝਿਆ ਜਾ ਸਕਦਾ ਹੈ ਮੈਂ ਤਲਵਾਰ ਭੁੱਲ ਕੇ ਨਹੀਂ ਪਾਈ ਮੈਂ ਗੁਰੂ ਦੇ ਹੁਕਮ ਨਾਲ ਪਾਈ ਤੇ ਗੁਰੂ ਦੇ ਹੁਕਮ ਵਿੱਚ ਅਜੇ ਇੱਕ ਹੋਰ ਭੇਦ ਛੁਪਿਆ ਜੀ ਅਜੇ ਤੇ ਮੈਂ ਗੁਰੂ ਦੇ ਇੱਕ ਤਲਵਾਰ ਇੱਕ ਗਾਤਰੇ ਦੋ ਤਲਵਾਰਾਂ ਪਾਈਆਂ ਨਾ ਸਮਾਂ ਆਉਣਾ ਇਹਨਾਂ ਦੋਵਾਂ ਤਲਵਾਰਾਂ ਨੇ ਇੱਕੇ ਮਿਆਨ ਚ ਹੋ ਜਾਣਾ ਸਿੱਖ ਫਿਰ ਗੱਲਾਂ ਕਰਨ ਲੱਗੇ ਵੀ ਇੱਕ ਮਿਆਨ ਚ ਦੋ ਤਲਵਾਰਾਂ ਕਿਤਰਾ ਉਹਨਾਂ ਆਖਿਆ ਸਮਾਂ ਆਏਗਾ ਜਦੋਂ ਦੋ ਤਲਵਾਰਾਂ ਨੇ ਪਿੱਠਾਂ ਜੋੜੀਆਂ ਨਾ ਦੋ ਤਲਵਾਰਾਂ ਦੀਆਂ ਪਿੱਠਾਂ ਜੋੜ ਦਿਓ ਤੇ ਉਹ ਖੰਡੇ ਦਾ ਰੂਪ ਧਾਰਨ ਕਰ ਜਾਂਦੀਆਂ ਉਹੋ ਹੀ ਖੰਡਾ ਜਦੋਂ ਛੇਵੇਂ ਪਾਤਸ਼ਾਹ ਦੇ ਪੋਤਰੇ ਦੇ ਹੱਥ ਵਿੱਚ ਆਇਆ ਤੇ ਦਸਮ ਪਾਤਸ਼ਾਹ ਨੇ ਪਵਾ ਕੇ ਉਸ ਬਾਟੇ ਵਿੱਚ ਸਤਲੁਜ ਦਾ ਜਲ ਉਹ ਜਿਹੜਾ ਦਤਾਰਾ ਖੰਡਾ ਫੇਰਿਆ ਸੀ ਨਾ ਉਹਦੀ ਇੱਕ ਧਾਰ ਮੀਰੀ ਦੀ ਸੀ ਤੇ ਇੱਕ ਪੀਰੀ ਦੀ ਸੀ ਇਸ ਵਾਸਤੇ ਉਹਦਾ ਖਾਲਸਾ ਸੰਤ ਵੀ ਹੈ ਤੇ ਸਿਪਾਹੀ ਵੀ ਹੈ
ਇਹ ਖਾਲਸਾ ਸਿਰਜਣਾ ਦਾ ਨੀਂਹ ਪੱਥਰ ਵੀ ਛੇਵੇਂ ਪਾਤਸ਼ਾਹ ਨੇ ਆਪ ਰੱਖਿਆ ਸੀ। ਜਦੋਂ ਯਾਦ ਕੀਤਾ ਆ ਮੋਟਰਸਾਈਕਲ ਦੀ ਚਾਬੀ ਆ, ਅਜੇ ਲੋੜ ਹੀ ਨਹੀਂ ਗੀ, ਦੀਵਾਨ ਦੀ ਸਮਾਪਤੀ ਤੋਂ ਬਾਅਦ ਦੱਸ ਦਿਆਂਗੇ, ਅਜੇ ਕਿਸੇ ਨਹੀਂ ਜਾਣਾ, ਸਤਿਗੁਰੂ ਕਿਰਪਾ ਕਰੇ। ਤੋ ਭਾਈ ਮੈਂ ਗੱਲ ਕਰ ਰਿਹਾ ਸਾਂ, ਛੇਵੇਂ ਪਾਤਸ਼ਾਹ ਮਹਾਰਾਜ ਨੂੰ ਯਾਦ ਕੀਤਾ, ਇੱਧਰ ਛੇਵੇਂ ਪਾਤਸ਼ਾਹ ਮਹਾਰਾਜ ਬਾਬਾ ਬੁੱਢਾ ਸਾਹਿਬ ਜੀ ਦੀ ਪੁਕਾਰ ਸੁਣ ਕੇ ਉਸ ਵੇਲੇ ਗੁਰਸਿੱਖਾਂ ਨੂੰ ਨਾਲ ਲੈ ਕੇ ਕਿਸ ਤਰ੍ਹਾਂ ਘੋੜਿਆਂ ਤੇ ਜੀਨਾ ਕੱਸ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਦਰਸ਼ਨ ਦੇਣ ਵਾਸਤੇ ਆ ਰਹੇ ਆ, ਬੜੀਆਂ ਕਾਬਲੇ ਗੌਰ ਲੈਣਾ। ਕੋਰੜੇ ਛੰਦ ਵਿੱਚ ਜੋੜੀ ਇੰਜ ਬਿਆਨ ਕਰ ਰਹੀ, ਪੁੱਜਿਆ ਸੁਨੇਹਾ ਜਦੋਂ ਬੰਦੀ ਛੋੜ ਨੂੰ, ਛੇਤੀ ਬੋੜ ਸਾਈਆ ਤੂੰ ਅਸਾਂ ਦੀ ਲੋੜ ਨੂੰ, ਛੇਤੀ ਬੋੜ ਸਾਈਆ ਤੂੰ ਅਸਾਂ ਦੀ ਲੋੜ ਨੂੰ। ਓ ਛਿੰਨ ਪਾਰ ਪਾਤ ਸ਼ਾਣਾ ਤੇਰੇ ਲਾਈ ਨੇ ਕਰਨੀ ਤਿਆਰੀ, ਛੇਵੀਂ ਪਾਤਸ਼ਾਹੀ ਨੇ ਕਰਨੀ ਤਿਆਰੀ, ਛੇਵੀਂ ਪਾਤਸ਼ਾਹੀ ਨੇ ਸੁਨੇਹਾ ਜਦੋਂ ਬੰਦੀ ਛੋਟ ਨੂੰ, ਛੇਤੀ ਬੜ ਸਾਈਆ ਤੂੰ ਅਸਾਂ ਦੀ ਲੋੜ ਨੂੰ, ਛੇਤੀ ਬੜ ਸਾਈਆ ਤੂੰ ਅਸਾਂ ਦੀ ਛਿੰਨ ਪਾਰ ਪਾਤਸ਼ਾਹਣਾ ਤੇਰੇ ਲਾਈ ਨੇ ਕਰਨੀ ਤਿਆਰੀ, ਛੇਵੀਂ ਪਾਤਸ਼ਾਹੀ ਨੇ ਕਰਨੀ ਤਿਆਰੀ, ਛੇਵੀਂ ਪਾਤਸ਼ਾਹੀ ਨੇ ਮੇਰਾ ਵਾਲ ਮਾਹੀ ਪਾਲੜੀ ਪ੍ਰੀਤ ਹੈ ਗੁਰੂ ਕਰ ਪ੍ਰੀਤ ਦੀ ਪੁਰਾਣੀ ਰੀਤ ਹੈ, ਗੁਰੂ ਕਰ ਪ੍ਰੀਤ ਦੀ ਪੁਰਾਣੀ ਰੀਤ ਹੈ। ਧੰਨ ਬਾਬਾ ਬੁੱਢਾ ਕੇ ਹਰਗ ਨਾਈ ਨੇ ਕਰਨੀ ਤਿਆਰੀ, ਛੇਵੀਂ ਪਾਤਸ਼ਾਹੀ ਨੇ ਕਰਨੀ ਛੇਵੀਂ ਪਾਤਸ਼ਾਹੀ ਨੇ ਪੱਲੋ ਪਲੀ ਕੋੜੇ ਅੱਤ ਜਿੰਨਾ ਕਸੀਆਂ, ਪੱਲੋ ਪਲੀ ਕੋੜਿਆਂ ਤੇ ਜਿੰਨਾ ਕਸੀਆਂ, ਖਿੱਚੀ ਜਾਣ ਖਿੱਚਾ ਮੋਹ ਚ ਗਰਸੀਆਂ, ਖਿੱਚੀ ਜਾਣ ਖਿੱਚਾ ਮੋਹ ਚ ਗਰਸੀਆਂ। ਮਾਣ ਪਾਉਂਦੇ ਚੇਣੇ ਹਾਂਜੀ ਮਾਣ ਪਾਉਂਦੇ ਚੇਣੇ ਕਰਦੇ ਕਮਾਈ ਨੇ ਕਰਨੀ ਤਿਆਰੀ, ਛੇਵੀਂ ਪਾਤਸ਼ਾਹੀ ਨੇ ਕਰਨੀ ਤਿਆਰੀ, ਛੇਵੀਂ ਪਾਤਸ਼ਾਹੀ ਨੇ ਲਾਵੋ ਦੇਰ ਨਾ ਬੀਤਿਆ ਵਕਤ ਹੱਥ ਆਉਣਾ ਫੇਰਨਾ, ਬੀਤਿਆ ਵਕਤ ਹੱਥ ਆਉਣਾ ਫੇਰਨਾ। ਓ ਹੁਕਮ ਤਿਆਰੀ ਕੀਤਾ ਬਾਹੋ ਦਾਈ ਨੇ ਕਰਨੀ ਤਿਆਰੀ, ਛੇਵੀਂ ਪਾਤਸ਼ਾਹੀ ਨੇ ਕਰਨੀ ਤਿਆਰੀ, ਛੇਵੀਂ ਪਾਤਸ਼ਾਹੀ ਨੇ। ਚੰਦ ਤਾਰੇ ਪ੍ਰਕਾਸ਼ ਸੂਰਜਾ ਬਾਣੀ ਜੈਸੀ ਹੋਰ ਨੀ ਕਿਸੇ ਚ ਊਰਜਾ, ਬਾਣੀ ਜੈਸੀ ਹੋਰ ਨੀ ਕਿਸੇ ਚ ਊਰਜਾ। ਓ ਤਿੰਨ ਲੋਕ ਕੀਤੀ ਇਸ ਰੁਸ਼ਨਾਈ ਕਰਨੀ ਤਿਆਰੀ, ਛੇਵੀਂ ਪਾਤਸ਼ਾਹੀ ਨੇ
करनी तैयारी छेवी पातशाही ने दी चाह प्रभु दे नूर नूं बाबा बुड्ढा याद कर रे हजूर नूं बाबा बुड्ढा याद कर रे हजूर नूं ओ बैंके शेर वांगू कर दिल खाई ने करनी तैयारी छेवी पातशाही ने करनी तैयारी छेवी पातशाही ने गुरु की लड़ लिया फौजा चार पर त्यार गुरु का खास रूप खालसा शस्त्रधारी गुरु की लाडलियां फौजा निहंग सिंह बाबा स्वर्णजीत सिंह जी सिंघा समेत गुरु महाराज की हजूरी नतमस्तक होए हैं जथे दे मन विच बहुत सारी माया अर्पण कर गए हैं सारी संगत वालों उन्होंने जियो आया गुरु कृपा करे कलगीधर पातशाह महाराज जी नूं एक बार दया सिंह ने पूछा सी महाराज जी जदों असीं तुहाडे दर्शनां नूं आउने आ ते ताड़ी सब तो वद खुशी केड़े सिंह ते हुंदी ते रहत नामे दे बचना जब हमारे दर्शन को आवो बण सचेत तन शस्त्र सजावो कमर कसा कर देवो दिखाई हमारी खुशी लियो अदकाई सिंगा जदो तू दर्शना नु साडे आवे तेरे कमर कसा लगा होए बाहर दा भी ते अंदर दा भी वाहिगुरु ते तेरे तन उत्ते जिन्ने वद तो वद शस्त्र होणगे बाबा मेरी ओनी खुशी तेरे ते वद होया करेगी सच है महाराज शस्त्रां दा बहुत सत्कार करया करदे सी एक पलंगे ते सजा के सिंगा दे कोलों चौर साहब की सेवा करवाया करते ते मारे ने अपने सजनों इन्हां नूं पीर भी आख्या अस किरपान खंडो फड़क तुपक तवर अर तीर साहब सरोई सैथी यह हमारे पीर पीर तीर तू ही सैथी तू ही तवर तलवार नाम तिहारो जो जपै भै सिंध पव पार ए मोर आ गया सुन ले हो प्यारे बिना केसंग शैत्रंग ना देऊं ददारे देऊं ददारे जदों तू साडे दर्शनां नूं आवे तेरे कोल केस हुण तेरे कोल शैत्र होण बिना केसंग शैत्रंग नरंग नरंग पेट जानो कहे कांता को किते लै सिदानो तो महाराज दे बचन हन किरपान पान तारियं करोड़ पाप तारियं ਜਦੋਂ ਤੁਸੀਂ ਖੰਡੇ ਬਾਟੇ ਦਾ ਅਮਰ ਛਕ ਕੇ ਸ੍ਰੀ ਸਾਹਿਬ ਪਹਿਨ ਕੇ ਰੱਖੋਗੇ ਨਾ ਮਹਾਰਾਜ ਕਹਿੰਦੇ ਤੁਹਾਡੇ ਇੱਕ ਨਹੀਂ ਤੁਹਾਡੇ ਕਰੋੜਾਂ ਪਾਪ ਟਲ ਜਾਣਗੇ ਕਰੋੜਾਂ ਵਾਹਿਗੁਰੂ ਤੇ ਹੁਣ ਕਿਰਪਾਨ ਦੀ ਸਾਨੂੰ ਲੋੜ ਕਿਦਣ ਪੈਂਦੀ ਆ ਜਿੱਦਣ ਮੁੰਡੇ ਨੇ ਸਿਹਰੇ ਲਾ ਕੇ ਤੇ ਘੋੜੀ ਤੇ ਬਹਿਣਾ ਹੁੰਦਾ ਵਾਹਿਗੁਰੂ ਫਿਰ ਵੇਂਦੇ ਵੀ ਕੋਈ ਜੰਗਾਲੀ ਚੂਣੀ ਕਿਸੇ ਨੁਕਰੇ ਪਈ ਕਿ ਨਹੀਂ ਪਈ ਸਾਨੂੰ ਮਨ ਨੇ ਗੱਡੀਆਂ ਬਹੁਤ ਮਹਿੰਗੀਆਂ ਮਹਿੰਗੀਆਂ ਦਿੱਤੀਆਂ ਅਗਨ ਸ਼ਸਤਰ ਹੋਵੇ ਜੀ ਤੇ ਮੈਂ ਵੇਖਿਆ ਪਿੱਛੇ ਤੇ ਭਾਲੂ ਰੱਖਿਆ ਹੁੰਦਾ ਤੇ ਸੀਸੇ ਨਾਲ ਬਾਂਦਰ ਟੰਗਿਆ ਹੁੰਦਾ ਉਹ ਤਰ੍ਹਾਂ ਕਹੋ ਨੇ ਅਸੀਂ ਆਪਣੇ ਆਪ ਨੂੰ ਖਾਲਸੇ ਹਾਂ ਗੁਰੂ ਕਿਰਪਾ ਕਰੇ ਭੈਣਾਂ ਦਾ ਵੀ ਮੈਂ ਹਾਲ ਵੇਖਿਆ ਗੁਰੂ ਕਿਰਪਾ ਕਰੇ ਅਮ ਸੰਚਾਰ ਵੇਲੇ ਮੈਂ ਦੁਕਾਨਦਾਰਾਂ ਨਾਲ ਲੜਦੀਆਂ ਵੇਖੀਆਂ 60 ਰੁਪਈਆਂ ਦੀ ਕਿਰਪਾਨ 100 ਦੀ ਛੋਟੀ ਦੇ ਦਿਓ ਥੱਲੋਂ ਦੀ ਪਾਉਣੀ ਜੇ ਸੂਟ ਲੈਣਾ ਹੋਵੇ ਤਾਂ 5000 ਦਾ 10000 ਦਾ 15 ਦਾ 20 ਨੂੰ ਵੀ ਹੱਥ ਪਾ ਲੈਂਦੀਆਂ ਭਾਵੇਂ ਬੰਦਾ ਕਰਜ਼ੇ ਨਾ ਮਰਜੇ ਪਰ ਸ੍ਰੀ ਸਾਹਿਬ ਸਭ ਤੋਂ ਛੋਟੀ ਨਹੀਂ ਇਹ ਸਿੱਖ ਵਾਸਤੇ ਗਹਿਣਾ ਹੈ ਗਹਿਣਾ ਸਿੱਖ ਦੀ ਸ਼ਾਨ ਹੈ
पिछे जे एक मैनू नौजवान दा ज्ञानी जी तुहाडी कृपान बड़ी सोहणी आ ते मैनू चार दिन धारी दिओगे। मैं क्या क्यों आंदा मेरा व्याह वा ते मैं व्याह वाले दिन फड़ के खड़नी। मैं क्या भी मोबाइल तेनू मैं लेके दिता ये तू 90,000 का फड़ी फिरदा ते कृपान नहीं तू 10,000 ले सकदा ते जे तेनू समैकीए टक्कर गया कि ओले ये तेरे को चपेट मार के खो के लै जाना ही। जे तेरे को श्री साहब हुई ना ते फिर तेरे लागे नहीं किसे आउणा। गुरु कृपा करे मारने उच्ची धुन विच ऐलान कीता सी आनंदपुर साहब तुनंग संग सारे प्रभ जी सुनाई वाह वाह बिना तेग तीरं रह ना पाई। मेरा कोई भी सिख होए ओ तीर ते तेग तो बिना कदे खाली ना हो। वाह वाह कोई साल पहला असि अस्करिया वेखे गए उत्थे बटाले दे सिंह रहिंदे जिहड़े गुरु नानक साहब दा विआह पुर बड़ी श्रद्धा नाल मनाउंदे वड्डी पद्धर ते साडे जथे नूं उहनां बुलाया। दीवान दी समाप्ति तो बाद मैनूं उहनां सज्जणां ने इक कतलगाह विखाई सिखो जिन्हों वेख के अज भी बंदे दी उत्थे रूह कंब जांदी है। 2.5 करोड़ बंदियां दा कातल हिटलर आंदे भी इस कल्ली कतलगाह दे विच ਉਹਨੇ 2.5 ਲੱਖ ਯਹੂਦੀਆਂ ਨੂੰ ਮੌਤ ਦੇ ਘਾਟ ਉਤਾਰਿਆ ਸੀ। ਉਹ ਗੈਸ ਵਾਲੀਆਂ ਭੱਠੀਆਂ ਉਹ ਚੈਂਬਰ ਮੈਂ ਆਪ ਵੇਖ ਕੇ ਆਇਆ ਜਿਨ੍ਹਾਂ 6-6 ਨੂੰ ਇਕੱਠਿਆਂ ਨੂੰ ਸੁੱਟਦਾ ਸੀ। ਉਹ ਵੱਟੇ ਉਹ ਹਥੌੜੇ ਉੱਥੇ ਅੱਜ ਵੀ ਮੌਜੂਦ ਆ ਜਿਨ੍ਹਾਂ ਦੇ ਕੋਲ ਉਹਨਾਂ ਨੂੰ ਗੁਲਾਮੀ ਕਰਾਉਂਦਾ ਰਿਹਾ। ਇੱਕ ਇੱਕ ਯਹੂਦੀ ਦਾ ਉੱਥੇ ਨਾਂ ਲਿਖਿਆ ਹੈ। ਜਿਹੜੇ ਬਚੇ ਯਹੂਦੀ ਸੀ ਨਾ ਉਹਨਾਂ ਨੂੰ ਅਕਲ ਆ ਗਈ ਜਿਉਣ ਦੀ ਉਹਨਾਂ ਆਪਣੀ ਜਨਰੇਸ਼ਨ ਨੂੰ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇੰਨੀ ਐਜੂਕੇਸ਼ਨ ਦਿੱਤੀ ਇੰਨੀ ਉੱਚ ਵਿੱਦਿਆ ਪੜ੍ਹਾਈ ਅੱਜ ਵੱਡੇ ਵੱਡੇ ਅਹੁਦਿਆਂ ਤੇ ਅਫਸਰ ਜਿਹੜੇ ਆ ਨਾ ਉਹਨਾਂ ਯਹੂਦੀਆਂ ਦੇ ਆ। ਉਹ ਜਦੋਂ ਇੱਕ ਦੂਜੇ ਨੂੰ ਮਿਲਦੇ ਆ ਨਾ ਉਹ ਪਿੰਨ ਗਿਫਟ ਕਰਦੇ ਪਿੰਨ ਵੀ ਇਹ ਪਿੰਨ ਨੇ ਸਾਡੇ ਗਲੋਂ ਗੁਲਾਮੀ ਲਈ ਹੈ ਸਾਨੂੰ ਮਰ ਨੇ ਵਿੱਦਿਆ ਤੇ ਬਖਸ਼ੀ ਆ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਨਾਲ ਨਾਲ ਸਾਨੂੰ ਮਹਾਰਾਜ ਨੇ ਸ਼ਸਤਰਾਂ ਦਾ ਹੁਕਮ ਕੀਤਾ ਸ਼ਸਤਰਾਂ ਦਾ। ਵਾਹ ਵਾਹ ਜਦੋਂ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਸੀ ਨਾ ਉਦੋਂ ਕਮੈਤ ਘੋੜੇ ਤੇ ਸਤਿਗੁਰੂ ਅਸਵਾਰ ਸਨ। ਵਾਹ ਵਾਹ ਕਨਾਲ ਸਤਿਗੁਰਾਂ ਨੇ ਕਰਵਾਈ ਹੋਈ ਸੀ ਜਦੋਂ ਚਿਖਾ ਤੇ ਚੜ੍ਹਨ ਲੱਗੇ ਤੇ ਘੋੜੇ ਦੀਆਂ ਵਾਗਾਂ ਮੋੜ ਕੇ ਇੱਕ ਨਾ ਪਿਛਾਂ ਨੂੰ ਵੇਖਿਆ ਸਭ ਖਾਲਸਾ ਉਦੋਂ ਵਿਰਾਗ ਵਿੱਚ ਜਿਸ ਤਰ੍ਹਾਂ ਪਿਓ ਨੂੰ ਪੁੱਤਰ ਵੇਖ ਕੇ ਪਿਆਰ ਆ ਜਾਂਦਾ ਨਾ ਖਾਲਸੇ ਨੂੰ ਸੰਬੋਧਨ ਹੋ ਕੇ ਕਹਿਣ ਲੱਗੇ ਖਾਲਸਾ ਜੀ ਸ਼ਬਦ ਕਰਕੇ ਸਦਾ ਹੀ ਅਸੀਂ ਤੁਹਾਡੇ ਕੋਲ ਆ। ਵਾਹ ਵਾਹ ਦੋ ਬਚਨ ਸਾਡੇ ਚੇਤੇ ਰੱਖਿਓ ਗੁਰਬਾਣੀ ਤੇ ਵਾਹਿਗੁਰੂ ਮੰਤਰ ਨੂੰ ਕਦੇ ਨਹੀਂ ਜੇ ਵਿਸਾਰਨਾ ਵਾਹਿਗੁਰੂ ਤੇ ਸ਼ਸਤਰ ਵਿੱਦਿਆ ਦਾ ਅਭਿਆਸ ਨਾ ਤਿਆਗਿਓ। ਦੁਨੀਆ ਦੀ ਕੋਈ ਵੀ ਕੌਮ ਤੁਹਾਨੂੰ ਗੁਲਾਮ ਨਹੀਂ ਬਣਾ ਸਕੇਗੀ। ਵਾਹ ਵਾਹ ਇਹ ਮਹਾਰਾਜ ਦੇ ਇਤਿਹਾਸਿਕ ਬਚਨ ਆਉਂਦੇ ਆ। ਵੇਖਿਓ ਗੁਰੂ ਮਹਾਰਾਜ ਦੀ ਧਰੋਹਰ ਸਾਡੇ ਕੋਲ ਹੈ ਨਹੀਂ ਹੈ। ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਜਾਓ ਜਦੋਂ ਇੱਕ ਪੀੜਾ ਸਾਹਿਬ ਬਾਕੀ ਬਚ ਜਾਂਦਾ ਨਾ ਫਿਰ ਆਂਦੇ ਵੀ ਹੁਣ ਬਾਬਾ ਸਾਹਿਬ ਬਾਬਾ ਦੀਪ ਸਿੰਘ ਦੇ ਸ਼ਸਤਰ ਆਊਗੇ। ਵਾਹ ਵਾਹ ਉਹ ਏਡਾ ਵੱਡਾ ਕਮਰ ਕੱਸਾ ਨਾਭੇ ਵਾਲਿਆ ਰਾਜਿਆਂ ਨੇ ਹੁਣ ਇੱਕ ਤੇਗਾ ਭੇਟ ਕੀਤਾ ਜਿਹਦੇ ਸ੍ਰੀ ਕੇਸਗੜ੍ਹ ਤਖਤ ਉੱਤੇ ਦਰਸ਼ਨ ਕਰਵਾਏ ਜਾਂਦੇ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਉਹ ਤੇਗਾ ਜਿਹਦੇ ਨਾਲ ਸਤਿਗੁਰ ਨੇ ਕਾਲੇ ਖਾਂ ਨੂੰ ਵੱਢਿਆ ਸੀ ਤੇ ਜਦੋਂ ਕਾਲੇ ਖਾਂ ਦੇ ਸਿਰ ਚੋਂ ਤੇਗਾ ਮਾਰਿਆ ਸੀ ਨਾ ਘੋੜੇ ਦੀ ਕਾਠੀ ਤੱਕ ਵੱਢਤਾ ਸੀ ਕਾਲੇ ਖਾਂ। ਵੱਡੇ ਮਹਾਂਪੁਰਸ਼ ਬਚਨ ਕਿਆ ਕਰਦੇ ਸੀ ਵੀ ਹਜ਼ੂਰ ਦੇ ਮਨ ਦੇ ਅੰਦਰ ਦਇਆ ਇੰਨੀ ਆ ਵੀ ਫੁੱਲ ਦੇ ਟੁੱਟਣ ਦਾ ਵੀ ਸਤਿਗੁਰ ਨੂੰ ਦੁੱਖ ਹੁੰਦਾ ਪਰ ਜਦੋਂ ਮੇਰੇ ਪਾਤਸ਼ਾਹ ਵੀਰ ਅਸ ਵਿੱਚ ਆਉਂਦੇ ਆ ਜਦੋਂ ਤੇਗਾ ਛੱਡਦੇ ਫਿਰ ਲੋਹੇ ਦੀ ਸੰਜੋਗ ਬਖਤਰਾਂ ਨੂੰ ਕੱਟਦਾ ਹੋਇਆ ਘੋੜੇ ਦੀ ਕਾਠੀ ਨੂੰ ਵੱਢ ਕੇ ਪਾਰ ਹੋ ਜਾਂਦਾ। ਸੱਚ ਹੈ ਮਹਾਰਾਜ ਕਹਿੰਦੇ ਸ਼ਸਤਰ ਕੇ ਅਧੀਨ ਹੈ ਰਾਜ ਜੋ ਨਾ ਪੈਰੇ ਤਿਸ ਬਿਗਰੇ ਕਾਜ ਉਹਨਾਂ ਦੇ ਕਾਜ ਵਿਗੜਨਗੇ ਜਿਹੜੇ ਕੋਲ ਸ਼ਸਤਰ ਨਹੀਂ ਰੱਖਣਗੇ। ਸੱਚ ਹੈ ਗੁਰੂ ਕਿਰਪਾ ਕਰੇ ਤੋ ਆਓ ਗੁਰੂ ਦੀਆਂ ਲਾਡਲੀਆਂ ਫੌਜਾਂ ਬਹੁਤ ਸਾਰੀਆਂ
ਤੇ ਇਹਨਾਂ ਨੂੰ ਬਰਾਤਾਂ ਵਿੱਚ ਸ਼ਾਨ ਬਣਾਉਣ ਵਾਸਤੇ ਖੜਦੀ ਹੈ। ਇਹ ਸੱਚ ਹੈ ਵੀ ਬਾਬਾ ਸਰਨਜੀਤ ਸਿੰਘ ਜੀ ਸਾਡੀ ਬਰਾਤ ਦੇ ਵਿੱਚ ਤੁਸੀਂ ਹਾਜ਼ਰ ਹੋਣਾ, ਅਸੀਂ ਲੜਕੇ ਦਾ ਵਿਆਹ ਕਰਨਾ ਉਹਦੇ ਵਿੱਚ ਤੁਸੀਂ ਜ਼ਰੂਰ ਆਉਣਾ। ਤੋ ਖਾਲਸੇ ਦੀ ਸ਼ਾਨ, ਕਿਉਂਕਿ ਮਰਨੇ ਰੂਪ ਹੀ ਆਪਣਾ, ਖਾਲਸੇ ਨੂੰ ਆਪਣਾ ਆਪਣਾ ਦਿੱਤਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ, ਖਾਲਸਾ ਮੇਰੋ ਮੁੱਖ ਹੈ ਅੰਗਾ, ਖਾਲਸੇ ਕਿਹੋ ਸਦ ਸਦ ਸੰਗਾ, ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੀ ਜਾਨ ਕੀ ਜਾਨ, ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਜਿਉ ਮੈਂ ਸਾਰਾ। ਜਿੰਨਾ ਚਿਰ ਮੇਰਾ ਖਾਲਸਾ ਨਿਆਰਾ ਰਹੇਗਾ, ਹੇਮਕੁੰਡ ਪਰਬਤ ਉੱਤੇ ਜਿੰਨਾ ਤਬ ਤੇਜ ਕੀਤਾ ਮੈਂ ਸਾਰਾ ਹੀ ਖਾਲਸੇ ਦੀ ਝੋਲੀ ਚ ਪਾਇਆ। ਤੋ ਆਓ, ਮੈਨੂੰ ਸਮਾਂ ਦੱਸਿਆ ਨੀ, ਜੇ ਗੁਰੂ ਕਿਰਪਾ ਕਰੇ ਆਂਦੇ ਖੁੱਲਾ ਹੀ ਆ। ਮੈਂ ਖੁੱਲੀ ਚੀਜ਼ ਤੇ ਕੋਈ ਚੰਗੀ ਨੀ ਹੁੰਦੀ, ਖੁੱਲਾ ਜ਼ਿਆਦਾ ਛੱਕ ਲਈਏ ਤੇ ਖਰਾਬ ਹੁੰਦਾ ਬੰਦਾ। ਤੋ ਗੁਰੂ ਕਿਰਪਾ ਕਰੇ, ਬੜੇ ਅਤਿ ਸਤਿਕਾਰਯੋਗ ਸਿੰਘ ਸਾਹਿਬਾਨ, ਬੜੀ ਨਿਮਰਤਾ ਦੀ ਮੂਰਤੀ ਭਾਈ ਸਾਹਿਬ, ਭਾਈ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ, ਉਹ ਪਹੁੰਚੇ ਹਨ ਸੰਗਤ ਦੀ ਹਜ਼ੂਰੀ, ਸਾਰੀ ਸੰਗਤ ਵੱਲੋਂ ਉਹਨਾਂ ਨੂੰ ਜਿਉਇਆ ਕਿਹਾ ਜਾਂਦਾ। ਸਤਿਗੁਰੂ ਕਿਰਪਾ ਕਰੇ, ਸੰਤ ਬਾਬਾ ਭਾਗ ਸਿੰਘ ਜੀ ਕਜਲਾ, ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਭੌਰ, ਉਹ ਵੀ ਪਹੁੰਚੇ ਹਨ। ਮੈਂ ਪਹਿਲੀ ਵਾਰ ਆਇਆ, ਮੈਨੂੰ ਬਹੁਤ ਹੀ ਜਾਣ ਪਛਾਣ ਨਹੀਂ, ਇੱਕ ਦੋ ਰੋਲ ਸੱਦੋਗੇ ਤੇ ਸਾਰਿਆਂ ਦੀ ਜਾਣ ਪਛਾਣ ਹੋ ਜਾਏਗੀ। ਸਤਿਗੁਰੂ ਕਿਰਪਾ ਕਰੇ, ਮੈਂ ਸਾਰੀਆਂ ਸੰਗਤਾਂ ਵੱਲੋਂ ਜੀ ਆਇਆ ਸਿੰਘ ਸਾਹਿਬਾਨ ਨੂੰ। ਆਓ ਕਵਿਤਾ ਮੈਂ ਆਖਰੀ ਤੁਹਾਡੀ ਸੇਵਾ 'ਚ ਕਹਿਣੀ ਹੈ। ਬਾਬਾ ਬੁੱਢਾ ਸਾਹਿਬਾਨ, ਬਾਬਾ ਬੁੱਢਾ ਸਾਹਿਬ ਜੀ, ਯਾਦ ਕੀਤਾ ਛੇਵੇਂ ਪਾਤਸ਼ਾਹ ਨੂੰ, ਗੁਰੂ ਹਰਗੋਬਿੰਦ ਸਾਹਿਬ ਆ ਪਹੁੰਚੇ ਆ। ਆਂਦੇ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਆ, ਇਉਂ ਲੱਗਾ ਵੀ ਜਿੱਦਾਂ ਰੋ ਖੰਭ ਲਾ ਕੇ ਉੱਡ ਗਏ, ਚਰਨ ਛੂਏ ਗੁਰੂ ਹਰਗੋਬਿੰਦ ਪਾਤਸ਼ਾਹ ਦੇ, ਮਰਨ ਨੇ ਆਪਣੀ ਗਲ ਦੇ ਨਾਲ ਲਾਇਆ। ਬਾਬਾ ਜੀ ਨੇ ਛੁੱਟੀ ਮੰਗੀ, ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਬਾਬਾ ਜੀ ਅਜੇ ਤੁਹਾਡੇ ਗੋਚਰਾ ਇੱਕ ਸਾਨੂੰ ਕੰਮ ਆ। ਛੋਟੀ ਉਮਰ ਵਿੱਚ ਪਿਤਾ ਤੁਰ ਗਏ, ਫਿਰ ਜੰਗਾਂ ਜੁੱਧਾਂ ਗਲ ਪੈ ਗਈਆਂ, ਅਸੀਂ ਵੱਡੇ ਗੁਰੂਆਂ ਦਾ ਇਤਿਹਾਸ ਨਹੀਂ ਸੁਣਿਆ। ਜਿੰਨਾ ਚਿਰ ਤੁਸੀਂ ਵੱਡੇ ਗੁਰੂਆਂ ਦਾ ਇਤਿਹਾਸ ਨਹੀਂ ਸੁਣਾਓਗੇ, ਉਹਨਾਂ ਚਿਰ ਛੁੱਟੀ ਨਹੀਂ ਮਿਲੇਗੀ। ਸਿੱਖੋ, ਬ੍ਰਹਮ ਗਿਆਨੀਆਂ ਦੀ ਆਪਣੀ ਬਾਤ ਹੁੰਦੀ ਹੈ। ਆਂਦੇ ਚੌਂਕੜਾ ਲਾ ਲਿਆ ਬਾਬਾ ਬੁੱਢਾ ਸਾਹਿਬ ਜੀ ਨੇ, ਛੇਵੇਂ ਪਾਤਸ਼ਾਹ ਸੁਣੀ ਜਾ ਰਿਹਾ ਤੇ ਬਾਬਾ ਬੁੱਢਾ ਸਾਹਿਬ ਜੀ ਵੱਡੇ ਗੁਰੂਆਂ ਦਾ ਇਤਿਹਾਸ ਸੁਣਾਈ ਜਾ ਰਿਹਾ। ਅੰਤ ਸਮਾਂ ਆਇਆ, ਜਪਜੀ ਸਾਹਿਬ ਦਾ ਪਾਠ ਕੀਤਾ, ਸੀਸ ਬਾਬਾ ਬੁੱਢਾ ਸਾਹਿਬ ਜੀ ਦਾ ਗੁਰੂ ਦੀ ਗੋਦ ਵਿੱਚ ਹੈ। ਆਂਦੇ ਜਿੰਦ ਇਤਰਾਂ ਬਾਬਾ ਬੁੱਢਾ ਸਾਹਿਬ ਜੀ ਦੀ ਨਿਕਲੀ, ਜਿਤਨਾ ਭੌਰ ਇੱਕ ਫੁੱਲ ਤੋਂ ਉੱਡ ਕੇ ਤੇ ਦੂਜੇ ਫੁੱਲ ਤੇ ਬਹਿ ਜਾਂਦਾ। ਜਿਉਂ ਜਲ ਮੇ ਜਲ ਆਏ ਖਟਾਨਾ, ਤਿਉਂ ਜੋਤੀ ਤਿਉਂ ਜੋਤੀ ਸੰਗ ਜੋਸ ਮੰਨ। ਮੈਨੂੰ ਚੇਤਾ ਆ ਗਿਆ ਬਾਬਾ ਬੁੱਢਾ ਸਾਹਿਬ ਜੀ ਜਿਹਨਾਂ ਬੜੀ ਘਾਲਣਾ ਕੀਤੀ, ਘਾਲਣਾ ਘਾਲੀ, ਬੜੇ ਬੜੇ ਵੱਡੇ ਕਾਰਨਾਮੇ ਕੀਤੇ, ਛੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ, ਪੰਜ ਗੁਰੂ ਸਾਹਿਬਾਨਾਂ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ, ਪਰ ਆਪ ਗੁਰੂ ਬਣਨ ਦੀ ਇੱਛਾ ਹੀ ਨਹੀਂ ਜਾਹਰ ਕੀਤੀ। ਬਾਬਾ ਬੁੱਢਾ ਸਾਹਿਬ ਜੀ ਦੀ ਬਿਰਧ ਹੋ ਚੁੱਕੇ ਸੀ, ਮੈਨੂੰ ਚੇਤਾ ਆ ਗਿਆ। ਬਾਬਾ ਬੁੱਢਾ ਸਾਹਿਬ ਜੀ ਦਾ ਵਜੂਦ ਕੁਝ ਭਾਰਾ ਸੀ। ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਆਇਆ ਕਰਦੇ ਸੀ। ਛੇਵੇਂ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਆਉਂਦਿਆਂ ਵੇਖਿਆ ਤੇ ਸਿੱਖਾਂ ਨੂੰ ਹੁਕਮ ਲਾ ਦਿੱਤਾ ਵੀ ਇਹਨਾਂ ਵੱਡੇ ਗੁਰੂਆਂ ਦੇ ਬੜੇ ਬਚਨਾਂ ਦੀ ਕਮਾਈ ਕੀਤੀ ਆ, ਇਹਨਾਂ ਨੂੰ ਅੱਜ ਤੋਂ ਬਾਅਦ ਤੁਸੀਂ ਪਾਲਕੀ ਵਿੱਚ ਬਿਠਾ ਕੇ ਲਿਆਉਣਾ ਜਦੋਂ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਆਉਣ। ਸਿੱਖ ਪਾਲਕੀ 'ਚ ਬਾਬਾ ਬੁੱਢਾ ਸਾਹਿਬ ਜੀ ਨੂੰ ਲਿਆਉਣ ਲੱਗ ਪਏ। ਬਾਬਾ ਬੁੱਢਾ ਸਾਹਿਬ ਜੀ ਦੀ ਪਾਲਕੀ ਆ ਰਹੀ ਸੀ ਤੇ ਛੇਵੇਂ ਪਾਤਸ਼ਾਹ ਨੇ ਆਪ ਉੱਠ ਕੇ ਤੇ ਉਹਨਾਂ ਦੀ ਪਾਲਕੀ ਨੂੰ ਮੋਢਾ ਲਾ ਦਿੱਤਾ। ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਗੁਰੂ ਸਾਹਿਬ ਜੀਓ, ਮੇਰੀ ਜਗ੍ਹਾ
ਛੇਵੇਂ ਪਾਤਸ਼ਾਹ ਜੀ ਨੇ ਜਦੋਂ ਮੋਢਾ ਦਿੱਤਾ ਬਾਬਾ ਬੁੱਢਾ ਸਾਹਿਬ ਜੀ ਦੀ ਪਾਲਕੀ ਨੂੰ ਤੇ ਬਾਬਾ ਬੁੱਢਾ ਸਾਹਿਬ ਬ੍ਰਹਮ ਗਿਆਨੀ ਕਹਿਣ ਲੱਗੇ ਗੁਰੂ ਸਾਹਿਬ ਜੀਓ ਮੇਰੀ ਜਗ੍ਹਾ ਤੁਹਾਡੇ ਮੋਢਿਆਂ ਤੇ ਨਹੀਂ ਮੇਰੀ ਜਗ੍ਹਾ ਤੇ ਤੁਹਾਡੇ ਚਰਨਾਂ ਚ ਮਹਾਰਾਜ ਮੋਢਾ ਪਹਿਲਾਂ ਢਾਲੋ ਨਹੀਂ ਤੇ ਮੈਂ ਪਾਲਕੀ ਚ ਛਾਲ ਮਾਰ ਜਾਣੀ ਜੀ ਤੇ ਗੁਰੂ ਸਾਹਿਬ ਹੱਸ ਕੇ ਕਹਿਣ ਲੱਗੇ ਬਾਬਾ ਜੀ ਕੀ ਗੱਲ ਅਸੀਂ ਨੀ ਤੁਹਾਡੀ ਸੇਵਾ ਕਰ ਸਕਦੇ ਪ੍ਰੀਤਮਾ ਇੱਕ ਦਿਨ ਸਮਾਂ ਆਏਗਾ ਤੂੰ ਮੋਢਾ ਦੇ ਲਈ ਮੈਂ ਮੁੜ ਕੇ ਬੋਲੂੰਗਾ ਨੀ ਅੱਜ ਉਹ ਸਮਾਂ ਆ ਗਿਆ ਛੇਵੇਂ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਜੀ ਦੀ ਅਰਥੀ ਨੂੰ ਕਿਸ ਤਰ੍ਹਾਂ ਕੰਧਾ ਦੇ ਰਹੇ ਆ ਇੱਕ ਪਾਸੇ ਭਾਈ ਗੁਰਦਾਸ ਸੇਵਕ ਦੀ ਖੁੱਲੇ ਦਰਸ਼ਨ ਦੇ ਕੇ ਨੂਰੀ ਰੰਗ ਚੜਾਇਆ ਖੁੱਲੇ ਦਰਸ਼ਨ ਦੇ ਕੇ ਹਰ ਗੋਬਿੰਦ ਜੀ ਬੜਾ ਵੈਰਾਗ ਜਤਾਇਆ
ਮੁਝਖਾਂ ਨੂੰ ਲਾਇਆ ਪਾ ਕੇ ਹੁਕਮ ਸਾਹਿਬ ਤੋਂ ਲਾਂਬੂ ਚਿਖਾ ਨੂੰ ਲਾਇਆ ਉਹ ਕੀਰਤਨ ਸਵੇਲਾ ਬਣਿਆ ਆਪ ਸਤਿਗੁਰੂ ਛੇਵੇਂ ਨੇ ਫਿਰ ਪਰ ਸ਼ਾਦ ਸੰਗਤ ਵਿੱਚ ਸਭ ਨੂੰ ਕਿਆ ਵਰਤਾਇਆ ਫਿਰ ਪ੍ਰਸ਼ਾਦ ਸੰਗਤ ਵਿੱਚ ਜਿੰਨਾ ਸਦਕਾ ਬੈਂਕਾ ਸਗਲਾ ਜਗਤ ਤਰਾਇਆ ਜਿੰਨਾ ਸਦਕਾ ਬੈਂਕਾ ਸਗਲਾ ਜਗਤ ਤਰਾਇਆ ਜਿੰਨਾ ਸਦਕਾ ਬੈਂਕਾ ਸਗਲਾ ਜਗਤ ਤਰਾਇਆ ਕਿੰਨੇ ਭਾਗਾਂ ਵਾਲਾ ਗੁਰਸਿੱਖ ਹੋਏਗਾ ਆਉਣਾ ਸਫਲ ਤੈ ਧਰਤੇ ਹੈ ਉਹਨਾਂ ਮਹਾਂਪੁਰਸ਼ਾਂ ਦਾ ਜਿਨ੍ਹਾਂ ਸਦਕਾ ਬੈਂਕਾ ਸਗਲਾ ਜਗਤ ਤਰਾਇਆ ਛੇਵੇਂ ਪਾਤਸ਼ਾਹ ਮਹਾਰਾਜ ਆਪ ਸਾਰੀ ਅੰਤਮ ਕਿਰਿਆ ਨਿਭਾ ਰਹੇ ਹਨ ਆਂਦੇ ਜਦੋਂ ਚਿਖਾ ਉੱਤੇ ਦੇਹ ਰੱਖੀ ਨਾ ਬਾਬਾ ਬੁੱਢਾ ਸਾਹਿਬ ਜੀ ਦੀ ਛੇਵੇਂ ਪਾਤਸ਼ਾਹ ਦੇ ਨੈਣਾ ਵਿੱਚੋਂ ਵੀ ਵਿਰਾਗ ਦੇ ਜਿਹੜੇ ਹੰਝੂ ਵਹਿ ਤੁਰੇ ਸਨ ਉਹ ਕੈਸਾ ਮਹਾਂਪੁਰਸ਼ ਜਿਹਦਾ ਕੀਰਤਨ ਸੋਲਾ ਛੇਵੇਂ ਪਾਤਸ਼ਾਹ ਆਪ ਪੜ੍ਹ ਰਿਹਾ ਜਿਹਨਾਂ ਦੇ ਪ੍ਰਥਾਏ ਗੁਰਬਾਣੀ ਦੇ ਬੜੇ ਸੁੰਦਰ ਪ੍ਰਮਾਣ ਹਨ ਸੇਵਕ ਕੀ ਓੜ ਨਿਭੀ ਪ੍ਰੀਤ ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਜੀਤ ਸਤਿਗੁਰੂ ਕਿਰਪਾ ਕਰੇ ਸਾਰੀਆਂ ਸੰਗਤਾਂ ਨੂੰ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਮਹਾਂਪੁਰਸ਼ ਬਾਬਾ ਸੁੱਚਾ ਸਿੰਘ ਜੀ ਵੱਲੋਂ ਇੱਥੇ ਜਿਉਂ ਆਇਆ ਕੋਟਾਨ ਕੋਟ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰੂ ਦੀਆਂ ਸੰਗਤਾਂ ਦਾ ਸਿੰਘ ਸਾਹਿਬਾਨਾਂ ਦਾ ਭਾਈ ਸਾਹਿਬ ਭਾਈ ਸਿਮਰਜੀਤ ਸਿੰਘ ਜੀ ਦਾ ਸਵਰਨਜੀਤ ਸਿੰਘ ਜੀ ਦਾ ਉਹਨਾਂ ਦੇ ਨਾਲ ਆਇਆ ਗੁਰਸਿੱਖਾਂ ਦਾ ਸੰਤ ਤੋਂ ਗੁਰੂ ਕਿਰਪਾ ਕਰਿਆ ਸਿਆਣੇ ਤੇ ਸੁਲਝੇ ਭਾਈ ਸੈਕਟਰੀ ਸਾਹਿਬ ਆਪ ਜੀ ਨੂੰ ਅਗਲਾ ਪ੍ਰੋਗਰਾਮ ਲਾਂਚ ਕਰਨਗੇ ਮੈਂ ਗਿਆਨੀ ਭਾਈ ਸਾਹਿਬ ਭਾਈ ਜਸਪ੍ਰੀਤ ਸਿੰਘ ਜੀ ਸਿਡਨੀ ਵਾਲੇ ਜਿਹੜੇ ਮਹਾਂਪੁਰਸ਼ਾਂ ਦਾ ਵੀ ਵੱਡਾ ਸਤਿਕਾਰ ਕਰਦੇ ਆ ਉਹਨਾਂ ਨੇ ਸਾਨੂੰ ਤੁਹਾਡੇ ਸੰਗਤਾਂ ਦੇ ਦਰਸ਼ਨ ਕਰਵਾਏ ਭਾਈ ਪਰਮਿੰਦਰ ਸਿੰਘ ਜੀ ਉਹਨਾਂ ਦੇ ਨਾਲ ਦੇ ਸਾਰੇ ਗੁਰਸਿੱਖਾਂ ਨੇ ਧੰਨਵਾਦ ਕਰਦਾ ਸਾਰਿਆਂ ਦਾ ਭੁੱਲ ਚੁੱਕ ਦੀ ਮਾਫ਼ੀ ਫਤਿਹ ਗੱਜ ਕੇ ਬੁਲਾਓ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ